ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਜਲੰਧਰ ਤੋਂ। ਮੇਰੇ ਮਾਮਾ ਜੀ ਜੋ ਕਿ ਫੋਰਨ ਰਹਿੰਦੇ ਆ ਬਹਿਰੀਨ 'ਚ, ਉਹਨਾਂ ਨੂੰ ਕਾਫੀ ਟਾਈਮ ਤੋਂ ਐਲਰਜੀ ਰਹਿੰਦੀ ਛਿੱਕਾਂ ਜ਼ੁਕਾਮ ਦੀ, ਕੋਲਡ ਦੀ। ਅਤੇ ਉਹਨਾਂ ਨੇ ਉੱਧਰ ਬਹਿਰੀਨ 'ਚ ਡਾਕਟਰ ਸ਼ਾਰਦਾ ਜੀ ਤੋਂ, ਲੁਧਿਆਣੇ ਵਾਲਿਆਂ ਤੋਂ ਦਵਾਈ ਮੈਡੀਸਨ ਲਈ ਸੀ ਉਹਨਾਂ ਨੇ ਫੇਸਬੁੱਕ ਤੋਂ ਦੇਖ ਕੇ। ਅਤੇ ਉਹਨਾਂ ਨੂੰ 100% ਬਹੁਤ ਵਧੀਆ ਆਰਾਮ ਹੈ ਇਸ ਟਾਈਮ। ਅਤੇ ਇਸ ਲਈ ਅੱਜ ਫਿਰ ਮੈਡੀਸਨ ਲੈਣ ਆਏ ਸੀ ਅਤੇ ਫਿਰ ਆਪਾਂ ਕੋਰੀਅਰ ਕਰਨੀ ਆ ਉਹਨਾਂ ਨੂੰ ਮੈਡੀਸਨ। ਅਤੇ ਬਹੁਤ ਵਧੀਆ ਫ਼ਰਕ ਲੱਗਾ। ਅਤੇ ਜਿਨ੍ਹਾਂ ਨੂੰ ਹੋਰ ਵੀ ਪਤਾ ਲੱਗੇ ਤਾਂ ਜ਼ਰੂਰ ਇੱਥੇ ਪਿਕ ਕਰਨ ਡਾਕਟਰ ਸ਼ਾਰਦਾ ਜੀ ਨੂੰ। ਬਹੁਤ ਵਧੀਆ ਮੈਡੀਸਨ ਕਰ ਰਹੇ ਆ ਇਸ ਟਾਈਮ। ਅਤੇ ਸਤਿ ਸ਼੍ਰੀ ਅਕਾਲ ਜੀ।